ਅਤੇ ਅੱਜ ਤੜਕੇ ਸਵੇਰੇ 4 ਵਜੇ ਉਹਨਾਂ ਨੇ ਖੰਨਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਸੁਖਦੇਵ ਸਿੰਘ ਲਿਬੜਾ 17 ਸਾਲ SGPC ਦੇ ਮੈਂਬਰ ਰਹੇ। ਪਹਿਲੀ ਵਾਰ ਉਹ ਸਾਲ 1985 ਦੇ ਵਿੱਚ ਖੰਨਾ ਤੋਂ ਹੀ ਵਿਧਾਇਕ ਬਣੇ ਅਤੇ ਉਸ ਤੋਂ ਬਾਅਦ ਅਕਾਲੀ ਦਲ ਵੱਲੋਂ ਰੋਪੜ ਸੰਸਦੀ ਖੇਤਰ, ਜਦੋਂ ਕਿ ਦੂਜੀ ਵਾਰ ਕਾਂਗਰਸ ਵੱਲੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਰਹਿ ਚੁੱਕੇ ਨੇ। ਸੁਖਦੇਵ ਸਿੰਘ ਲਿਬੜਾ ਨੂੰ ਇੱਕ ਵਾਰ ਰਾਜ ਸਭਾ ਮੈਂਬਰ ਵੀ ਚੁਣਿਆ ਗਿਆ। ਤਾਂ ਸਿੱਧਾ ਤੁਹਾਨੂੰ ਇੱਕ ਵਾਰ ਫਿਰ ਤੋਂ ਲੈ ਕੇ ਚੱਲਦੇ ਹਾਂ ਬਟਾਲਾ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦਾ ਕਾਫਲਾ ਇਸ ਵੇਲੇ ਪਹੁੰਚ ਚੁੱਕਿਆ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੇ, ਜਿੱਥੇ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਵੇਲੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ, ਕੈਪਟਨ ਅਮਰਿੰਦਰ ਸਿੰਘ ਦਾ ਕਾਫਲਾ ਇਸ ਵੇਲੇ ਉਸ ਥਾਂ ਦੇ ਉੱਪਰ ਪਹੁੰਚ ਚੁੱਕਿਆ। ਰਾਜੀਵ ਸਿੱਧੇ ਪਹੁੰਚ ਚੁੱਕੇ ਨੇ ਉੱਥੇ। ਰਾਜੀਵ, ਓਵਰ ਟੂ ਯੂ। ਭੁੱਲਰਜੀਤ, ਕੈਪਟਨ ਅਮਰਿੰਦਰ ਸਿੰਘ ਬਟਾਲੇ ਪਹੁੰਚ ਚੁੱਕੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਰੀਬ 50-60 ਗੱਡੀਆਂ ਦਾ ਜਿਹੜਾ ਕਾਫਲਾ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਇਸ ਘਟਨਾ ਵਾਲੀ ਥਾਂ 'ਤੇ ਪਹੁੰਚਿਆ ਔਰ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਜੋ ਗੱਡੀ ਹੈ ਉਹ ਬਿਲਕੁਲ ਉਸ ਧਮਾਕੇ ਵਾਲੀ ਥਾਂ 'ਤੇ ਜਿੱਥੇ ਇੱਕ ਦੁੱਖਦਾਈ ਘਟਨਾ ਵਾਪਰੀ ਸੀ ਤਾਂ ਉੱਥੇ ਪਹੁੰਚ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜੋ ਸੁਰੱਖਿਆ ਕਰਮੀ ਕੈਪਟਨ ਦੀ ਸਿਕਿਉਰਿਟੀ ਦੇ ਵਿੱਚ ਜੋ ਤੈਨਾਤ ਨੇ ਉਹ ਇੱਥੇ ਪਹੁੰਚੇ ਨੇ। ਤਾਂ ਹੁਣ ਇੱਕ ਹੋਰ ਜਿਹੜੀ ਤਸਵੀਰ ਦੀ ਅਸੀਂ ਸਵੇਰ ਤੋਂ ਗੱਲ ਕਰ ਰਹੇ ਸੀ ਕਿ ਇੱਕ ਪਰਦਾ ਇੱਥੇ ਲਗਾ ਦਿੱਤਾ ਗਿਆ ਕੈਪਟਨ ਅਮਰਿੰਦਰ ਸਿੰਘ, ਲੋਕਾਂ ਨੇ ਕੈਪਟਨ ਨੂੰ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣਾਇਆ ਤਾਂ ਆਮ ਲੋਕਾਂ ਤੋਂ ਕੈਪਟਨ ਅਮਰਿੰਦਰ ਸਿੰਘ ਨੂੰ ਦੂਰ ਰੱਖਿਆ ਜਾ ਰਿਹਾ। ਉੱਥੇ ਇੱਕ ਪਰਦੇ ਦੇ ਨਾਲ ਢੱਕ ਦਿੱਤਾ ਗਿਆ ਜਿੱਥੇ ਗੱਡੀਆਂ ਉਹਨਾਂ ਦੀਆਂ ਪਹੁੰਚ ਚੁੱਕੀਆਂ ਨੇ ਘਟਨਾ ਵਾਲੀ ਥਾਂ 'ਤੇ, ਜਿੱਥੇ ਹਰ ਰੋਜ਼ ਅਸੀਂ ਆ ਕੇ ਕਵਰੇਜ ਕਰ ਰਹੇ ਸੀ, ਲੋਕਾਂ ਦੇ ਨਾਲ ਗੱਲਬਾਤ ਕਰਦੇ ਸੀ, ਲੋਕਾਂ ਦੇ ਵਿੱਚ ਨਾਰਾਜ਼ਗੀ ਸੀ, ਤਾਂ ਅੱਜ ਉਸ ਥਾਂ ਨੂੰ ਢੱਕ ਦਿੱਤਾ ਗਿਆ ਜਿੱਥੇ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸੁਰੱਖਿਆ ਦੇ ਵਿੱਚ ਤੈਨਾਤ ਜੋ ਜੈਮਰ ਹੈ ਉਸਦੇ ਠੀਕ ਅੱਗੇ ਦੋ ਗੱਡੀਆਂ ਜੋ ਨਜ਼ਰ ਆ ਰਹੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਗੱਡੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਵਾਰ ਸਨ। ਤਾਂ ਹੁਣ ਪੁਲਿਸ ਅਧਿਕਾਰੀ ਜੋ ਨੇ ਸੀਨੀਅਰ ਇੱਥੋਂ ਦੇ ਉਹ ਉਸ ਥਾਂ ਵਾਲੇ ਪਹੁੰਚ ਵਾਲੇ ਪਾਸੇ ਪਹੁੰਚ ਰਹੇ ਨੇ ਤਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਮੌਜੂਦ ਨੇ ਪਰ ਆਮ ਨਾਗਰਿਕ ਉੱਥੇ ਕੋਈ ਨਹੀਂ ਨਜ਼ਰ ਆ ਰਿਹਾ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਤਾਂ ਕਾਫਲਾ ਇੱਕ ਵਾਰ ਫਿਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿੰਨਾ ਵੱਡਾ ਕਾਫਲਾ, ਭਾਵੇਂ ਉਹ ਅਫਸਰਾਂ ਦੀਆਂ ਗੱਡੀਆਂ ਹੋਣ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਚਹੇਤੇ ਨੇ ਇਸ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਣ ਵਾਲੇ ਲੀਡਰ ਨੇ, ਤਾਂ ਉਹ ਮੁੱਖ ਮੰਤਰੀ ਦੇ ਨਾਲ ਇੱਥੇ ਵੱਡਾ ਲਾਮ ਲਸ਼ਕਰ ਲੈ ਕੇ ਪਹੁੰਚੇ ਨੇ। ਤਾਂ ਸ਼ਹਿਰ ਵਾਸੀਆਂ ਨੂੰ ਵੀ ਦਿੱਕਤਾਂ ਸਵੇਰ ਦੀਆਂ ਇੱਥੇ ਪੇਸ਼ ਆ ਰਹੀਆਂ ਨੇ ਕਿਉਂਕਿ ਕਈ ਰਸਤਿਆਂ ਨੂੰ ਬੰਦ ਕੀਤਾ ਗਿਆ ਔਰ ਜੇਕਰ ਖਾਸ ਕਰਕੇ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਸ ਇਲਾਕੇ ਦੇ ਵਿੱਚ ਇੱਕ ਕਰਫਿਊ ਵਰਗਾ ਮਾਹੌਲ ਕ੍ਰੀਏਟ ਕੀਤਾ ਗਿਆ ਕਿਉਂਕਿ ਜਿੱਥੇ ਬੈਰੀਕੇਡਿੰਗ ਕੀਤੀ ਗਈ ਹੈ, ਜਿੱਥੇ ਇਸ ਵੇਲੇ ਇੱਕ ਸੁਰੱਖਿਆ ਕਰਮੀਆਂ ਦੀ ਗੱਡੀ ਨਜ਼ਰ ਆ ਰਹੀ ਹੈ ਉਸਦੇ ਠੀਕ ਪਿੱਛੇ ਬੈਰੀਕੇਡਿੰਗ ਕਰਕੇ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ ਸੀ ਸਵੇਰ ਤੋਂ ਲੋਕਾਂ ਨੂੰ, ਕਿਉਂਕਿ ਜੋ ਲੋਕ ਇਸ ਮੁਹੱਲੇ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਨਾ ਤਾਂ ਘਰਾਂ ਤੋਂ ਬਾਹਰ ਨਿਕਲਣ ਦਿੱਤਾ ਗਿਆ ਸਵੇਰ ਤੋਂ ਔਰ ਨਾ ਹੀ ਘਰਾਂ ਦੇ ਬਾਹਰ ਖੜ੍ਹੇ ਹੋਣ ਦਿੱਤਾ ਜਾ ਰਿਹਾ। ਹਾਲਾਂਕਿ ਛੱਤਾਂ ਦੇ ਉੱਪਰ ਵੀ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਤਾਂ ਇਸਦੇ ਪਿੱਛੇ ਮੰਸ਼ਾ ਸਿਰਫ ਅਤੇ ਸਿਰਫ ਇੱਕੋ ਹੀ ਹੈ ਕਿ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਕਿਤੇ ਮੁੱਖ ਮੰਤਰੀ ਦੇ ਸਾਹਮਣੇ ਬਾਹਰ ਨਾ ਨਿਕਲ ਆਵੇ, ਕਿਤੇ ਉਹ ਕੈਮਰਿਆਂ ਦੇ ਵਿੱਚ ਨਾ ਕੈਦ ਹੋ ਜਾਵੇ। ਤਾਂ ਇਸ ਵੇਲੇ ਹਰ ਪਾਸੇ ਤੁਹਾਨੂੰ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਹੁਣ ਇੱਕ ਪਾਸਿਓਂ ਟ੍ਰੈਫਿਕ ਜਿਹੜੀ ਹੈ ਉਸਨੂੰ ਖੋਲ੍ਹਿਆ ਗਿਆ, ਤਾਂ ਇਹ ਜਿਹੜੇ ਲੋਕ ਕਾਦੀਆਂ ਤੋਂ ਬਟਾਲਾ ਵਾਲੇ ਪਾਸੇ ਆ ਰਹੇ ਨੇ ਉਹਨਾਂ ਨੂੰ ਇੱਕ ਪਾਸਿਓਂ ਜਾਣ ਦੀ ਹੁਣ ਇਜਾਜ਼ਤ ਦਿੱਤੀ ਜਾ ਰਹੀ ਹੈ। ਤਾਂ ਵੱਡਾ ਕਾਫਲਾ ਕੈਪਟਨ ਅਮਰਿੰਦਰ ਸਿੰਘ ਦਾ ਇੱਥੇ ਪਹੁੰਚ ਚੁੱਕਿਆ। ਤਾਂ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ ਉੱਥੇ ਇੱਕ ਚਿੱਟੇ ਰੰਗ ਦਾ ਪਰਦਾ ਜੋ ਹੈ, ਟੈਂਟ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਉਹ ਲਗਾ ਕੇ ਉਸ ਏਰੀਏ ਨੂੰ ਚਾਰੇ ਪਾਸਿਓਂ ਢੱਕਿਆ ਗਿਆ। ਤਾਂ ਉਸ ਟੈਂਟ ਦੇ ਠੀਕ ਪਿੱਛੇ ਜਿੱਥੇ ਗੱਡੀਆਂ ਨਜ਼ਰ ਆ ਰਹੀਆਂ ਨੇ ਜੋ ਇਸ ਧਮਾਕੇ ਦੇ ਨਾਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਸਨ, ਤਾਂ ਇਹ ਤਸਵੀਰ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਦਿਖਾਉਣੀ ਬਣਦੀ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਪਰ ਉੱਥੇ ਪਰਦੇ ਲਗਾ ਕੇ ਉਸ ਜਿਹੜੀ ਥਾਂ ਨੂੰ ਢੱਕ ਦਿੱਤਾ ਗਿਆ। ਤਾਂ ਕੈਪਟਨ ਅਮਰਿੰਦਰ ਸਿੰਘ ਕਿਹਾ ਜਾ ਰਿਹਾ ਕਿ ਕੁਝ ਸਮਾਂ ਇੱਥੇ ਰੁਕਣਗੇ, ਇੱਥੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਗਏ, ਫਿਰ ਸਿਵਲ ਹਸਪਤਾਲ ਦੇ ਲਈ ਰਵਾਨਾ ਹੋਣਗੇ ਅਤੇ ਸਿਵਲ ਹਸਪਤਾਲ ਵਿਖੇ ਜਾ ਕੇ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਤਾਂ ਹੁਣ ਮੁੱਖ ਮੰਤਰੀ ਉਹੀ ਜਾਣਕਾਰੀ ਮੀਡੀਆ ਨੂੰ ਦੇਣਗੇ ਜੋ ਇੱਥੋਂ ਦੇ ਅਧਿਕਾਰੀਆਂ ਨੇ ਮੁੱਖ ਮੰਤਰੀ ਨੂੰ ਦਿੱਤੀ ਹੈ, ਜਦਕਿ ਅਸਲ ਜਿਹੜੀ ਜਾਣਕਾਰੀ ਹੈ ਉਹ ਆਮ ਲੋਕਾਂ ਕੋਲੋਂ ਮਿਲਦੀ ਹੈ ਜਿਹੜੇ ਇੱਥੇ ਰਹਿੰਦੇ ਸਨ ਇੰਨੇ ਸਾਲਾਂ ਤੋਂ, ਜਿਨ੍ਹਾਂ ਦੇ ਘਰਾਂ ਦੇ ਚਿਰਾਗ ਬੁਝੇ ਨੇ। 3 ਸਾਲ ਦਾ ਬੱਚਾ ਜੋ ਇਸ ਧਮਾਕੇ ਦੀ ਭੇਟ ਚੜ੍ਹਿਆ, ਉਹ ਪਰਿਵਾਰ ਉਸ ਬੱਚੇ ਦੀ ਮਾਂ ਵੀ ਉਸਦੇ ਨਾਲ ਹੀ ਉਸਦੀ ਮੌਤ ਹੋਈ ਸੀ ਜਦੋਂ ਧਮਾਕਾ ਹੋਇਆ ਸੀ। ਤਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਉਹ ਆਪਣੇ ਘਰ ਦੇ ਲਈ ਜਾ ਰਹੇ ਸਨ। ਤਾਂ ਅੱਜ ਇੱਕ ਵੱਡਾ ਕਾਫਲਾ ਮੁੱਖ ਮੰਤਰੀ ਦਾ ਇੱਥੇ ਪਹੁੰਚਿਆ। ਤਾਂ ਜਦੋਂ
ਵੋਟਾਂ ਦੇ ਦਿਨ ਹੁੰਦੇ ਨੇ ਤਾਂ ਸਿਆਸਤਦਾਨ ਲੋਕਾਂ ਦੇ ਦਰਵਾਜ਼ੇ ਖੜਕਾ ਕੇ ਉਹਨਾਂ ਨੂੰ ਬਾਹਰ ਆਉਣ ਦੇ ਲਈ ਕਹਿੰਦੇ ਨੇ, ਪਰ ਅੱਜ ਆਲਮ ਇਹ ਹੈ ਕਿ ਐਡਾ ਵੱਡਾ ਹਾਦਸਾ ਹੋਇਆ, 30-23 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਦਰਵਾਜ਼ੇ ਬੰਦ ਕਰਕੇ ਲੋਕਾਂ ਨੂੰ ਅੰਦਰ ਡੱਕ ਦਿੱਤਾ ਗਿਆ ਕਿ ਜੇਕਰ ਬਾਹਰ ਨਿਕਲੋਗੇ ਤਾਂ ਕਾਰਵਾਈ ਹੋ ਸਕਦੀ ਹੈ। ਤਾਂ ਇਹ ਸਾਡੇ ਦੇਸ਼ ਦਾ ਸਿਸਟਮ ਹੈ, ਦਾਅਵੇ ਅਸੀਂ ਬਹੁਤ ਵੱਡੇ ਵੱਡੇ ਕਰਦੇ ਹਾਂ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਭਾਵੇਂ ਲੀਡਰ ਹੋਣ, ਪੁਲਿਸ ਵਾਲੇ ਹੋਣ ਜਾਂ ਪ੍ਰਸ਼ਾਸਨਿਕ ਅਧਿਕਾਰੀ, ਤਾਂ ਅਸਲ ਤਸਵੀਰ ਇਹੀ ਹੈ ਜੋ ਅਸੀਂ ਪਿਛਲੇ 3 ਦਿਨਾਂ ਤੋਂ ਇੱਥੇ ਦਿਖਾ ਰਹੇ ਹਾਂ। ਰੈਸਕਿਊ ਆਪਰੇਸ਼ਨ ਕੀਤਾ ਗਿਆ ਸੀ, ਪੁਲਿਸ ਅਧਿਕਾਰੀਆਂ ਵੱਲੋਂ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ, ਅੱਜ ਵੀ ਸਖ਼ਤ ਸੁਰੱਖਿਆ ਪ੍ਰਬੰਧ ਨੇ। ਤਾਂ ਮੀਡੀਆ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਇਹ ਜਿਹੜੀ ਤਸਵੀਰ ਜਿਹੜੀ ਕਿ ਜ਼ਰੂਰੀ ਸੀ, ਜਿਸ ਨੂੰ ਲੋਕ ਦੇਖਣਾ ਚਾਹੁੰਦੇ ਸਨ ਕਿ 3 ਦਿਨ ਬਾਅਦ ਜੇਕਰ ਮੁੱਖ ਮੰਤਰੀ ਉੱਥੇ ਪਹੁੰਚ ਰਹੇ ਨੇ ਤਾਂ ਉਹਨਾਂ ਦੇ 3 ਦਿਨ ਬਾਅਦ ਪਹੁੰਚ ਕੇ ਉਹਨਾਂ ਨੇ ਇੱਥੇ ਆ ਕੇ ਕਰਨਾ ਕੀ ਹੈ, ਕਿਉਂਕਿ ਰੈਸਕਿਊ ਆਪਰੇਸ਼ਨ ਹੋ ਚੁੱਕਿਆ, ਜਿਨ੍ਹਾਂ ਦੀ ਜਾਨ ਜਾਣੀ ਸੀ ਉਹ ਜਾ ਚੁੱਕੀ ਹੈ, ਜਿਨ੍ਹਾਂ ਦਾ ਇਲਾਜ ਹੋਣਾ ਸੀ ਉਹ ਚੱਲ ਰਿਹਾ। ਤਾਂ ਇੱਥੇ ਆ ਕੇ ਤਾਂ ਇੱਕੋ ਇੱਕ ਫਰਜ਼ ਬਣਦਾ ਸੀ ਮੁੱਖ ਮੰਤਰੀ ਦਾ ਕਿ ਉਹਨਾਂ ਲੋਕਾਂ ਦੇ ਨਾਲ ਦੁੱਖ ਵੰਡਾਇਆ ਜਾਵੇ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ। ਤਾਂ ਉਹਨਾਂ ਲੋਕਾਂ ਨੂੰ ਵੀ ਕੈਪਟਨ ਤੋਂ ਦੂਰ ਰੱਖਿਆ ਜਾ ਰਿਹਾ ਔਰ ਮੀਡੀਆ ਨੂੰ ਵੀ ਇਸ ਲਈ ਦੂਰ ਰੱਖਿਆ ਜਾ ਰਿਹਾ ਕਿ ਜੇਕਰ ਕੋਈ ਕੈਪਟਨ ਅਮਰਿੰਦਰ ਸਿੰਘ ਤੱਕ ਪਹੁੰਚਦਾ ਵੀ ਹੈ, ਆਪਣਾ ਦੁੱਖ ਜ਼ਾਹਿਰ ਵੀ ਕਰਦਾ ਜੇਕਰ ਵਿਰੋਧ, ਕਿਉਂਕਿ ਕੱਲ੍ਹ ਡਿਪਟੀ ਕਮਿਸ਼ਨਰ ਨੂੰ ਇਸ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਤਾਂ ਅੱਜ ਇੱਕੋ ਇੱਕ ਕੋਸ਼ਿਸ਼ ਹੈ ਕਿ ਲੋਕਾਂ ਦਾ ਜੋ ਵੀ ਪੁਲਿਸ ਦੇ ਨਾਲ ਜਾਂ ਮਾਫ਼ ਕਰਨਾ ਕੈਪਟਨ ਅਮਰਿੰਦਰ ਸਿੰਘ ਜੋ ਕਿ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਜੋ ਵੀ ਗੱਲਬਾਤ ਹੁੰਦੀ ਹੈ ਉਹ ਉਸਨੂੰ ਕੈਮਰਿਆਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਰਿਕਾਰਡ ਨਾ ਹੋਣ ਦਿੱਤਾ ਜਾਵੇ। ਤਾਂ ਫਿਰ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਦਾ ਜੋ ਹੈ ਉਹ ਇੱਥੇ ਲਗਾ ਦਿੱਤਾ ਗਿਆ। ਤਾਂ ਇਸ ਨੂੰ ਸੁਰੱਖਿਆ ਦਾ ਨਾਮ ਦਿੱਤਾ ਜਾ ਰਿਹਾ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਅਸੀਂ ਇਹ ਸਾਰੇ ਇੰਤਜ਼ਾਮ ਕੀਤੇ ਨੇ, ਹਾਲਾਂਕਿ ਪੁਲਿਸ ਅਧਿਕਾਰੀ ਕੁਝ ਵੀ ਨਾ ਤਾਂ ਬੋਲਣ ਨੂੰ ਤਿਆਰ ਨੇ, ਔਰ ਕਿਉਂਕਿ ਸਵਾਲ ਬਹੁਤ ਜ਼ਿਆਦਾ ਨੇ, ਸਵਾਲ ਲੋਕਾਂ ਦੇ ਨੇ, ਸਾਡੇ ਨਹੀਂ, ਮੀਡੀਆ ਲੋਕਾਂ ਦੀ ਗੱਲ ਰੱਖ ਰਿਹਾ, ਕਿਉਂਕਿ ਲੋਕ ਜੋ ਸਾਨੂੰ ਦੱਸ ਰਹੇ ਨੇ ਕਿ ਅਸੀਂ ਕਈ ਵਾਰ ਸ਼ਿਕਾਇਤਾਂ ਕੀਤੀਆਂ ਸੀ, ਕਈ ਵਾਰੀ ਕਾਰਵਾਈ ਦੇ ਭਰੋਸੇ ਸਾਨੂੰ ਪ੍ਰਸ਼ਾਸਨ ਵੱਲੋਂ ਦਿੱਤੇ ਗਏ, ਪਰ ਜੇਕਰ ਕਾਰਵਾਈ ਸਮਾਂ ਰਹਿੰਦਿਆਂ ਹੁੰਦੀ ਤਾਂ ਅੱਜ ਇਹ ਤਸਵੀਰ ਨਹੀਂ ਹੋਣੀ ਸੀ, 23 ਲੋਕਾਂ ਨੂੰ ਆਪਣੀ ਜਾਨ ਨਹੀਂ ਸੀ ਗਵਾਉਣੀ ਪੈਣੀ। ਤਾਂ ਕੁਝ ਦੇਰ ਬਾਅਦ ਕੈਪਟਨ ਅਮਰਿੰਦਰ ਸਿੰਘ ਇਹਨਾਂ ਜਿਹੜੇ ਜੋ ਹਾਲਾਤ ਨੇ ਉਹਨਾਂ ਦਾ ਸਾਰਾ ਜਾਇਜ਼ਾ ਲੈਣ ਤੋਂ ਬਾਅਦ ਇੱਥੋਂ ਸਿਵਲ ਹਸਪੀਟਲ ਦੇ ਲਈ ਰਵਾਨਾ ਹੋਣਗੇ। ਤਾਂ ਉੱਥੇ ਜਾ ਕੇ ਉਹ ਮੀਡੀਆ ਦੇ ਨਾਲ ਗੱਲਬਾਤ ਕਰਨਗੇ, ਉੱਥੇ ਪ੍ਰੈਸ ਕਾਨਫਰੰਸ ਦਾ ਪ੍ਰਬੰਧ ਕੀਤਾ ਗਿਆ। ਤਾਂ ਉੱਥੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਉਹੀ ਜਾਣਕਾਰੀ ਦਿੱਤੀ ਜਾਏਗੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਜੋ ਇੱਥੋਂ ਦੇ ਭਾਵੇਂ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ, ਡਿਪਟੀ ਕਮਿਸ਼ਨਰ, IG ਬਾਰਡਰ ਰੇਂਜ, ਤਾਂ ਉਹ ਜੋ ਉਹਨਾਂ ਨੂੰ ਦੱਸਣਗੇ ਉਹੀ ਹੁਣ ਮੀਡੀਆ ਦੇ ਕੈਮਰਿਆਂ ਦੇ ਵਿੱਚ ਕੈਦ ਹੋ ਕੇ ਲੋਕਾਂ ਤੱਕ ਪਹੁੰਚੇਗਾ। ਪਰ ਅਸੀਂ ਅਸਲ ਤਸਵੀਰ ਇੱਥੇ ਦਿਖਾ ਰਹੇ ਕਿ ਗੱਡੀਆਂ ਦਾ ਕਾਫਲਾ ਇੱਥੇ ਪੁਲਿਸ ਅਧਿਕਾਰੀਆਂ ਦਾ ਜਾਂ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਮੁੱਖ ਮੰਤਰੀ ਦੇ ਜੋ ਸੁਰੱਖਿਆ ਦਸਤਾ, ਤਾਂ ਉਹਨਾਂ ਦਾ ਕਾਫਲਾ ਇੱਥੇ ਨਜ਼ਰ ਆ ਰਿਹਾ। ਤਾਂ ਕੁਝ ਦੇਰ ਬਾਅਦ ਕੈਪਟਨ ਅਮਰਿੰਦਰ ਸਿੰਘ ਇੱਥੋਂ ਸਿਵਲ ਹਸਪਤਾਲ ਦੇ ਲਈ ਰਵਾਨਾ ਹੋਣਗੇ, ਜਿੱਥੇ ਜਿਨ੍ਹਾਂ ਲੋਕਾਂ ਦਾ ਇਲਾਜ ਚੱਲ ਰਿਹਾ ਉਹਨਾਂ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਦੀ ਗੱਲ ਸੁਣਨਗੇ। ਔਰ ਇੱਥੇ ਜੋ ਲੋਕ ਪਿਛਲੇ 3 ਦਿਨਾਂ ਤੋਂ ਪਰੇਸ਼ਾਨ ਹੋ ਰਹੇ ਨੇ, ਉਹ ਕਿਤੇ ਨਾ ਕਿਤੇ ਆਪਣੀ ਜਿਹੜੀ ਗੱਲ ਮੁੱਖ ਮੰਤਰੀ ਤੱਕ ਰੱਖਣਾ ਚਾਹੁੰਦੇ ਸਨ, ਉਹਨਾਂ ਨੂੰ ਅੱਜ ਕਾਮਯਾਬੀ ਮਿਲਦੀ ਨਹੀਂ ਦਿਖਾਈ ਦੇ ਰਹੀ। ਤਾਂ ਜੋ ਸੁਰੱਖਿਆ ਕਰਮੀ ਨੇ ਉਹ ਇਸ ਵੇਲੇ ਬਾਹਰ ਆਉਣੇ ਸ਼ੁਰੂ ਹੋ ਚੁੱਕੇ ਨੇ, IG ਬਾਰਡਰ ਰੇਂਜ ਨੇ ਜੋ ਉਹ ਵੀ ਬਾਹਰ ਆ ਚੁੱਕੇ ਨੇ। ਤਾਂ ਇਸ ਤੋਂ ਇਹ ਸਾਫ਼ ਹੈ ਕਿ ਕੈਪਟਨ ਅਮਰਿੰਦਰ ਸਿੰਘ ਵੀ ਕੁਝ ਮਿੰਟਾਂ ਦੇ ਵਿੱਚ ਇੱਥੋਂ ਸਿਵਲ ਹਸਪਤਾਲ ਦੇ ਲਈ ਰਵਾਨਾ ਹੋਣਗੇ। ਤਾਂ ਇਹ ਜਿੱਧਰ ਗੱਡੀਆਂ ਦਾ ਕਾਫਲਾ ਜਿੱਥੇ ਦਿਖਾਈ ਦੇ ਰਿਹਾ ਇਹੀ ਰਸਤਾ ਸਿਵਲ ਹਸਪੀਟਲ ਵਾਲੇ ਪਾਸੇ ਜਾਂਦਾ। ਤਾਂ ਕੁਝ ਦੇਰ ਬਾਅਦ ਇੱਥੋਂ ਮੁੱਖ ਮੰਤਰੀ ਸਿਵਲ ਹਸਪਤਾਲ ਦੇ ਲਈ ਰਵਾਨਾ ਹੋਣਗੇ। ਤਾਂ ਜਦੋਂ ਇਹ ਦੌਰਾ ਮੁੱਖ ਮੰਤਰੀ ਦਾ ਖਤਮ ਹੋਏਗਾ ਤਾਂ ਉਦੋਂ ਇਸ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਤੁਹਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ ਜਾਂ ਫਿਰ ਨਹੀਂ, ਕਿਉਂਕਿ ਸਵੇਰ ਤੋਂ ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਰੋਕਿਆ ਜਾ ਰਿਹਾ ਦੂਰ, ਤਾਂ ਉਹ ਮਕਸਦ ਪੰਜਾਬ ਪੁਲਿਸ ਦਾ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇਹੀ ਹੈ ਕਿ ਕਿਸੇ ਦੀ ਕੋਈ ਗੱਲ ਮੁੱਖ ਮੰਤਰੀ ਦੇ ਸਾਹਮਣੇ ਮੀਡੀਆ ਦੇ ਕੈਮਰਿਆਂ ਦੇ ਵਿੱਚ ਕੈਦ ਨਾ ਹੋ ਸਕੇ। ਤਾਂ ਅਸੀਂ ਇੰਤਜ਼ਾਰ ਕਰਾਂਗੇ, ਕੋਈ ਗੱਲ ਨਹੀਂ, ਜੇਕਰ ਮੁੱਖ ਮੰਤਰੀ ਦੀ ਸੁਰੱਖਿਆ ਦਾ ਮਸਲਾ ਹੈ ਤਾਂ ਅਸੀਂ ਇਸ ਦਾ ਸਾਥ ਦਿੰਦੇ ਹਾਂ, ਸਹਿਯੋਗ ਦਿੰਦੇ ਹਾਂ, ਕਿਉਂਕਿ ਮੁੱਖ ਮੰਤਰੀ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ। ਪਰ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣਾਇਆ, ਤਾਂ ਉਹਨਾਂ ਦੀ ਵੀ ਗੱਲ ਕਿਤੇ ਨਾ ਕਿਤੇ ਸੁਣਨੀ ਬਣਦੀ ਹੈ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਹੋਰ ਜਿਹੜੇ ਵੱਖ ਵੱਖ ਵਿਭਾਗਾਂ ਦੇ ਨਾਲ ਸੰਬੰਧ ਰੱਖਣ ਵਾਲੇ ਅਧਿਕਾਰੀ ਨੇ, ਤਾਂ ਉਹ ਇਸ ਵੇਲੇ ਇਸ ਘਟਨਾ ਵਾਲੀ ਥਾਂ ਤੋਂ ਬਾਹਰ ਆ ਰਹੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਦੀਆਂ ਜੋ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਸਵਾਰ ਨੇ, ਉਹ ਇੱਥੋਂ ਹੁਣ ਇਸੇ ਰਸਤੇ ਰਾਹੀਂ ਸਿਵਲ ਹਸਪੀਟਲ ਦੇ ਲਈ ਰਵਾਨਾ ਹੋਣਗੀਆਂ। ਤਾਂ ਕਰੀਬ 10 ਮਿੰਟ ਜੋ ਹੈ ਉਹ ਮੁੱਖ ਮੰਤਰੀ ਇੱਥੇ ਰੁਕੇ ਸਨ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿੱਥੇ ਬਾਹਰ ਵਾਲੇ ਪਾਸੇ ਆ ਰਹੀਆਂ ਨੇ, ਉੱਥੇ ਚਾਰੇ ਪਾਸੇ ਚਿੱਟੇ ਰੰਗ ਦਾ ਇੱਕ ਟੈਂਟ ਲਗਾ ਕੇ ਪਰਦਾ ਲਗਾਇਆ ਗਿਆ ਕਿ ਆਸ ਪਾਸ ਦੇ ਲੋਕ ਜਾਂ ਤਾਂ ਇਸ ਵਾਲੇ ਪਾਸੇ ਨਾ ਆ ਸਕਣ, ਔਰ ਘਰਾਂ ਤੋਂ ਜੋ ਹੈ ਉਹ ਹਰ
घर के बाहर पुलिस मुलाजम तैनात किए गए सी और सुरक्षा के नाम पर गल कही जा रही है कि सुरक्षा के लिहाज तो ये सारे प्रबंध किए गए हैं पर लोगों को बाहर नहीं आने दिता गया। तो हूँ असी ये जानने की कोशिश करांगे कि जेडे लोग इस बंब धमाके दे नाल जिन्हां दा नुकसान होया जिन्हां दे परिवारां दे जी गए की मुख्यमंत्री ने उन्हां दे नाल कोई गलबात की या फिर नहीं की लोगों के जिहड़ा गुस्सा सी वह मुख्यमंत्री की मुलाकात तो बाद शांत होया या नहीं। तो इस वेले तुसीं देख सकते हो कि कैप्टन अमरिंदर सिंह दीआं गड्डियां दा जो काफिला वह हुण सिविल हस्पताल वाले पासे रवाना हो रहा। तो मुख्यमंत्री इस घटना वाली थां दा जायजा लैण तो बाद हुण सिविल हस्पताल दे लई रवाना हो रहे ने। तो इस वेले तुसीं देख सकते हो कि मुख्यमंत्री दे नाल होर भी जो कैप्टन अमरिंदर सिंह की गड्डी है और ये लोग उन्होंने नाल सुनील जाखड़ भी मौजूद ने। तो कैप्टन अमरिंदर सिंह हुण सिविल हस्पताल दे लई रवाना हो चुके हैं और उत्थे जाके मीडिया दे नाल गलबात करनगे क्योंकि उत्थे प्रेस कॉन्फ्रेंस का प्रबंध किया गया। तो वड्डा गड्डियां का काफिला हुण तुसीं एक बार फिर न्यूज़ 18 पंजाब ते जो तस्वीर देख रहे हो और इस तो यह अंदाजा लगाया जा सकता है कि किन्नी वड्डी जिहड़ी सरकारी जिहड़ा अमला है किन्ना गड्डियां दा जिहड़ा काफिला वह मुख्यमंत्री दे नाल इत्थे पहुंचा। हालांकि अगे सिर्फ मुख्यमंत्री दीआं ही दो गड्डियां नूं जाण दी इजाजत दित्ती गई सी बाकी सारियां गड्डियां बाहर सड़क ते ही मौजूद सन। तां सुरक्षा दे लिहाज करके सारा जिहड़ा बंदोबस्त है पंजाब पुलिस वल्लों कीता गया सी। तां हुण मुख्यमंत्री इस घटना वाली थां दा दौरा करन तों बाद सिविल हस्पताल दे लई रवाना हो चुके ने। जी भुल्लर जी जी बिल्कुल राजीव जी अगर गल करिए तो सिर्फ 10 मिनट मुख्यमंत्री उस जगह के उपर रुके की उत्थे कीता सानू लगता कि शायद उत्थे लोगों नाल राबता कायम हो क्योंकि बहुत थोड़ा समा मुख्यमंत्री ने इत्थे बिताया तो यह गल लगती नहीं कि उत्थे लोगों के नाल ओह लोगों के नाल राबता कायम किया हो लोगों के दुख दर्द सुने होणगे पर गल उही है कि जिहड़े लोगों ने कैप्टन अमरिंदर सिंह नूं मुख्यमंत्री कैप्टन अमरिंदर सिंह बनाया आखिरकार क्यों उन्हां तों ही प्रशासन ने एक विचाले पर्दा कर दिता उही लोगों तो जिन्होंने खुद उन्होंने चुनिया से अज उही लोगों नूं कैप्टन अमरिंदर सिंह दे नाल गलबात करन लई भी समा नहीं मिल रहा। शायद इन्हां विचों बहुत लोग होणगे जिन्होंने कैप्टन अमरिंदर सिंह नूं ही अपना नुमाइंदा चुनिया होगा पर अज जो उन्हां दे परिवार के 23 मैंबर इस दुनिया में नहीं हैं वह अपना दुखड़ा भी मुख्यमंत्री नाल नहीं साझा कर सकते खास करके उदों जदों मुख्यमंत्री उन्होंने बिल्कुल दहलीज से आए होणगे। ਤਾਂ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਪਹਿਲੀ ਤਸਵੀਰ ਜਿੱਥੇ ਕਿ ਹੁਣ ਕਾਫਲਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਉਹ ਰਵਾਨਾ ਹੋ ਚੁੱਕਿਆ ਹੈ ਉਸ ਥਾਂ ਤੋਂ ਜਿੱਥੇ ਇਹ ਪੂਰੀ ਘਟਨਾ ਵਾਪਰੀ ਸੀ। ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਹਸਪੀਟਲ ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਕਰਨਗੇ ਮੁਲਾਕਾਤ ਕਰਨ ਤੋਂ ਬਾਅਦ ਜਿਹੜੇ ਜ਼ਖਮੀ ਨੇ ਉਹਨਾਂ ਤੋਂ ਬਾਅਦ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪੀਸੀ ਕਰਨੀ ਹੈ ਹਸਪਤਾਲ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੇ ਕਾਫਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪੂਰੇ ਲਾਮ ਲਸ਼ਕਰ ਦੇ ਨਾਲ ਹੈ ਉੱਥੇ ਦੌਰਾ ਕੀਤਾ ਉਹਨੇ ਉਸ ਜਗ੍ਹਾ ਜਿੱਥੇ ਘਟਨਾ ਵਾਪਰੀ ਸੀ ਪਰ ਉੱਥੇ ਮੀਡੀਆ ਨੂੰ ਪਹਿਲਾਂ ਹੀ ਦੱਸ ਰਿਹਾ ਸੀ ਕਿ ਅੱਜ ਸਵੇਰ ਤੋਂ ਹੀ ਮੀਡੀਆ ਨੂੰ ਉਸ ਥਾਂ ਤੋਂ ਦੂਰ ਰੱਖਿਆ ਗਿਆ ਸੀ ਔਰ ਉਸ ਤੋਂ ਬਿਨਾਂ ਵੀ ਗੱਡੀਆਂ ਨੂੰ ਢੱਕ ਦਿੱਤਾ ਗਿਆ ਸੀ ਅੱਗੇ ਪਰਦੇ ਲਗਾ ਦਿੱਤੇ ਗਏ ਸੀ ਤਾਂ ਕਿ ਕੋਈ ਵੀ ਕਿਸੇ ਤਰੀਕੇ ਦਾ ਅੰਦਰ ਕੀ ਹਲਚਲ ਹੋ ਰਹੀ ਹੈ ਮੁੱਖ ਮੰਤਰੀ ਕੀ ਗੱਲ ਕਰ ਰਹੇ ਨੇ ਕੀ ਨਹੀਂ ਉਸ ਦੀ ਜ਼ਰਾ ਜਿੰਨੀ ਵੀ ਜਿਹੜੀ ਭਿਣਕ ਹੈ ਉਹ ਬਾਹਰ ਕਿਸੇ ਨੂੰ ਵੀ ਨਾ ਲੱਗ ਸਕੇ ਹਾਲਾਂਕਿ ਸੁਰੱਖਿਆ ਦਾ ਹਵਾਲਾ ਦੇ ਕੇ ਸਭ ਕੀਤਾ ਜਾ ਰਿਹਾ ਸੀ ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਆਮ ਲੋਕਾਂ ਨੂੰ ਜਿਹੜੇ ਲੋਕਾਂ ਦੀ ਦਹਿਲੀਜ਼ ਦੇ ਉੱਪਰ ਮੁੱਖ ਮੰਤਰੀ ਪਹੁੰਚੇ ਨੇ ਜਿੱਥੇ ਇਹ ਹਾਦਸਾ ਵਾਪਰਿਆ ਜਿੱਥੇ ਦੇ ਜਿਹੜੇ ਲੋਕ ਸੀ ਉਹ ਇਸ ਹਾਦਸੇ ਵਿੱਚ ਜਿਨ੍ਹਾਂ ਨੇ ਆਪਣੀ ਕੀਮਤੀ ਜਾਨ ਗਵਾਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਮੁੱਖ ਮੰਤਰੀ ਤੋਂ ਆਖਿਰ ਮੁਲਾਕਾਤ ਕਿਉਂ ਨਹੀਂ ਕਰਨ ਦਿੱਤੀ। ਜੇਕਰ ਲੋਕਾਂ ਵਿੱਚ ਗੁੱਸਾ ਵੀ ਸੀ ਗੁੱਸਾ ਵੀ ਜਾਇਜ਼ ਸੀ ਅਗਰ ਮੁੱਖ ਮੰਤਰੀ ਉਹਨਾਂ ਦੀ ਗੱਲ ਨਹੀਂ ਸੁਣਨਗੇ ਤਾਂ ਕੌਣ ਸੁਣਨਗੇ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਪਹਿਲੀ ਤਸਵੀਰ ਦੇ ਵਿੱਚ ਜਿਹੜਾ ਕਾਫਿਲਾ CM ਦਾ ਰਵਾਨਾ ਹੋ ਚੁੱਕਿਆ ਇਸ ਵੇਲੇ ਹਸਪੀਟਲ ਦੇ ਬਾਅਦ ਅਤੇ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਕੈਪਟਨ ਅਮਰਿੰਦਰ ਸਿੰਘ ਹਸਪਤਾਲ ਪਹੁੰਚਣਗੇ ਅਤੇ ਉੱਥੇ ਮੀਡੀਆ ਦੇ ਮੁਖਾਤਬ ਹੋਣਗੇ ਅਤੇ ਉੱਥੇ ਕਈ ਸਵਾਲਾਂ ਦਾ ਜਵਾਬ ਵੀ ਸ਼ਾਇਦ ਮੁੱਖ ਮੰਤਰੀ ਨੂੰ ਦੇਣਾ ਪਵੇਗਾ। ਤਾਂ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਿਹਾ ਕਿ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕਿ ਪਹਿਲੀ ਤਸਵੀਰ ਜਿੱਥੇ ਕਿ ਥੋੜ੍ਹੀ ਦੇਰ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਕਾਫਲਾ ਜਿਹੜਾ ਉਹ ਚੰਦ ਮਿੰਟਾਂ ਦੇ ਵਿੱਚ ਹੀ ਹਸਪੀਟਲ ਪਹੁੰਚ ਜਾਵੇਗਾ ਜਿੱਥੇ ਉਹ ਜੋ ਜ਼ਖਮੀ ਨੇ ਉਹਨਾਂ ਦਾ ਹਾਲ ਚਾਲ ਜਾਣਨਗੇ ਉਸ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੋਣਗੇ। ਦੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਹਿਲੀ ਤਸਵੀਰ ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਕਾਫਲਾ ਘਟਨਾ ਵਾਲੀ ਥਾਂ ਤੋਂ ਹਸਪਤਾਲ ਦੇ ਲਈ ਰਵਾਨਾ ਹੋ ਗਿਆ। ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਸਪਤਾਲ ਦੀ ਜਿੱਥੇ ਕਿ ਕੈਪਟਨ ਅਮਰਿੰਦਰ ਸਿੰਘ ਬਹੁਤ ਜਲਦੀ ਪਹੁੰਚਣ ਵਾਲੇ ਨੇ। ਤਾਂ ਕੈਪਟਨ ਅਮਰਿੰਦਰ ਸਿੰਘ ਦਾ ਕਾਫਲਾ ਇਸ ਵੇਲੇ ਹਸਪੀਟਲ ਪਹੁੰਚ ਚੁੱਕਿਆ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੇ
सरकारी हस्पताल जिथे कैप्टन अमरिंदर सिंह का काफिला इस वेले पहुंच चुके आ। सीधियां तस्वीरें तुहानू ग्राउंड जीरो दिखा रहे हैं। कैप्टन अमरिंदर सिंह जो कि घटना वाली थान जायजा लैण तों बाद हुण होस्पिटल पहुंच चुके ने ते इत्थे उह मरीजां दे नाल मुलाकात करनगे, उन्हां दा हालचाल जानणगे, जिस तों बाद मीडिया दे मुखातब होणगे। सीधियां तस्वीरें तुहानू इस वेले दिखा रहे हैं। कैप्टन अमरिंदर सिंह का काफिला जिहड़ा उह सरकारी हस्पताल इस वेले पहुंच चुके है, क्योंकि हस्पताल सिर्फ चंद मिनटां दी दूरी ते ही सी जिथे घटना दी ये पूरी वारदात वापरी सी। इस वेले सीधियां तस्वीरां तुहानू दिखा रहे हैं सरकारी हस्पताल जिथे कैप्टन अमरिंदर सिंह का काफिला पहुंच चुका। तो कुछ देर बाद ही मुलाकात करने तो बाद जिहड़े जख्मी ने इस हादसे विच होए सी उन्हां तों बाद कैप्टन अमरिंदर सिंह मीडिया के मुखातब होणगे। एक पीसी का प्रबंध किया गया हॉस्पिटल। तस्वीरां तुहानू दिखा रहे कैप्टन अमरिंदर सिंह इस वेले हॉस्पिटल के अंदर दाखिल होंदे हुए जिथे वह मरीजों का हाल चाल जानेंगे। सीधियां तस्वीरां तुहानू इस वेले दिखा रहे हैं असीं बटाला दे सरकारी हस्पताल तो जिथे कैप्टन अमरिंदर सिंह इस वेले पहुंच चुके। उन्होंने दिन कैबिनेट मंत्री सुखजिंदर रंधावा, कांग्रेस के प्रधान सुनील जाखड़ ते होर कई उच्च अधिकारी भी इस वेले उन्हां दे नाल उत्थे मौजूद ने, पहुँच चुके ने। तो कैप्टन अमरिंदर सिंह इस वेले हॉस्पिटल दे विच पहुँच चुके ने। हालांकि कैबिनेट मंत्री सुखजिंदर रंधावा भी उत्थे नज़र आ रहे हैं जिन्होंने शायद बाहर ही रोकया गया, तो उन्होंने नाल सुनील जाखड़ भी मौजूद ने। तस्वीरां तुहानू दिखा रहे हैं, तस्वीरां में देखे जा रहे कि सुखजिंदर रंधावा जिन्हां नूं अंदर नहीं जान दिता गया, शायद वह नाराज़ भी नज़र आ रहे हैं। तो सुरक्षा कर्मी उन्होंने अंदर बुला रहे हैं पर उन्होंने अंदर जाने तो इनकार कर दिता। तो तस्वीरां तुहानू सीधियां दिखा रहे हैं कैप्टन अमरिंदर सिंह जो कि इस वेले दाखिल हो चुके हैं, तो उन्होंने नाल कैबिनेट मंत्री सुखजिंदर रंधावा भी पहुंचे पर जिन्हां नूं उत्थे रोक दिता गया अंदर जाने तो। बाद दे विच सुरक्षा कर्मी उन्होंने हुण अंदर ले जाण दे लई कह रहे हैं पर गुस्से में एक बार वापस आ चुके थे, हुण दोबारा अंदर लेके जा रहे हैं सुरक्षाकर्मी। तो कितें ना कितें मतभेद भी नज़र आ रहे हैं, क्योंकि कैप्टन अमरिंदर सिंह के नाल हस्पताल में दाखिल हुए थे पर उन्होंने अंदर जाने की इजाजत नहीं दी गई, जो कि कैप्टन वजारत के कैबिनेट मंत्री ने सुखजिंदर रंधावा उन्होंने अंदर जाने की इजाजत नहीं दी गई, जिस तों बाद नाराजगी तस्वीरां तुहानू दिखाइयां सामने आईयां ते वह पिछे आ गए। उन्होंने हालांकि उस तो बाद अधिकारियों ने माफ़ी मंगी तो उन्होंने अंदर जाने लिया पर कैबिनेट मंत्री ने उतों पिछे आ गए। तो कुछ मिनट बाद उन्होंने नाराजगी दूर की गई तो अधिकारी उन्होंने उतों आप खुद बाहरों अंदर लैके गए। तो कितना कितने मतभेद दिखाई दते कैप्टन अमरिंदर सिंह के नाल, हालांकि पिछों काफिले के आ रहे पर उन्होंने कैप्टन के नाल अंदर जाने की इजाजत नहीं दी गई, जिस तों बाद नाराजगी के भी जोड़े वो पल सी वो कैमरे में कैद हो। तस्वीरां तुहानू दिखा रहे हैं दो तस्वीर, पहली तस्वीर जिथे कि वह सीएम ने संबोधन करना मीडिया नूं ते पूरियां तैयारियां कीतियां गईयां, दूसरी तस्वीर तुहानू दिखा रहे हैं जिस वेले सीएम का काफिला हस्पताल में दाखिल होया सी ते उन्हां दे नाल कई कैबिनेट मंत्री भी इस वेले मौजूद से, जिन्हां विचों सुखजिंदर रंधावा भी उन्हां दे नाल ही काफिले में मौजूद तो सी पर उन्होंने अगे सुरक्षाकर्मियों ने अंदर दाखिल नहीं होण दिता गया, जिस तों बाद सुखजिंदर रंधावा नाराज़ होए ते वह पिछे आ गए। तस्वीरां तुहानू दिखा रहे हैं एक बार फिर तो दूसरी तस्वीर दे जदों कैबिनेट मंत्री सुखजिंदर रंधावा जो कि सुनील जाखड़ कैप्टन के नाल अंदर चले गए, जो कि कैबिनेट मंत्री सुखजिंदर रंधावा बाहर ही रोक दिता गया। तस्वीरां तुहानू दिखा रहे हैं टीवी स्क्रीन के उपर। तो उस तो बाद कैबिनेट मंत्री नाराज़ होए पिछे अपनी गड्डी को आ गए पर उस तो बाद सुरक्षाकर्मी उन्होंने कोल आए, उन्होंने वापस रिक्वेस्ट की फिर कित जाके वह अंदर जाने लई राजी होए। तो इस वेले कैप्टन अमरिंदर सिंह हस्पताल के मौजूद ने, मरीजों का हाल चाल जान रहे थे, कुछ मिनटों बाद ही मीडिया के मुखातब होंगे। तो पूरी तैयारियां की गई ने, सुरक्षा के पुख्ता प्रबंध किए गए, लोगों घर नज़रबंद किया होया, किसी को भी कैप्टन मिलने की इजाजत नहीं दी जाती। इतों तक कि कैप्टन के नाल पहुंचे खुद कैबिनेट मंत्री सुखजिंदर रंधावा भी उन्होंने नाल अंदर जाने की इजाजत नहीं दी गई, जिस तों बाद जिहड़े मतभेद भी नज़र आए तो सुखजिंदर रंधावा के नाराजगी भी देखने को मिली जिहड़ी कैमरे के कैद हो गई। तो लगातार मीडिया नूं दूर रखा जा रहा, मीडिया के नाल पहला सवेर तो ही पुलिस ने बदसलूकी की, उस तो बाद कैप्टन ने आना सी ते पूरे उस एरिया नूं